मौके दी नजाकत नू समझ दे ESS ग्लोबल लेके आया ऑनलाइन प्लेटफॉर्म हुण घरे बैठ के ऑनलाइन काउंसलिंग ले सकदे हो घरे बैठ के बाहर जाण दे सपने नू पूरे कर सकदे हो घरे बैठ के तुसी अपनी एडमिशन डॉक्यूमेंट अपलोड कर सकदे हो। ओ यार इंटरव्यू शुरू होण लगा आर्टिस्ट किथे सद लो सेलिब्रिटी नू सद लो एंड ओ गीता भाई दी फोटो किथे है ओ भी लिया के रखो यार सारे अजकल पूछ रहे कमेंटां च कि गीता भाई गुस्सा नहीं कर गए ਜਿਹੜੀ ਫੋਟੋ ਨਹੀਂ ਰੱਖਦੇ ਅੱਜ ਕੱਲ ਯਾਰ ਮੈਨੂੰ ਇਹ ਗੱਲ ਦੱਸੋ ਗੁੱਸਾ ਕਰਕੇ ਜਾਣਾ ਕਿੱਥੇ ਹੈ ਗੀਤਾ ਭਾਜੀ ਨੇ ਸਾਡੇ ਨਾਲ ਕੋਈ ਗੁੱਸਾ ਕਰਕੇ ਜਾ ਸਕਦਾ ਕਿਤੇ ਬਚ ਸਕਦਾ ਕੋਈ ਸਾਡੇ ਤੋਂ ਕਰ ਸਕਦਾ ਕੋਈ ਗੁੱਸਾ ਲੱਖੇ ਨਾਲ ਐਡਾ ਵੱਡਾ ਸ਼ੋਅ ਹੈ ਯਾਰ ਗੀਤਾ ਭਾਈ ਨੂੰ ਸਟਾਰ ਬਣਾ ਰਿਹਾ ਮੈਂ ਯਾਰ ਕੋਈ ਗੱਲ ਹੈ ਯਾਰ ਮੈਨੂੰ ਗੱਲ ਦੱਸੋ ਤੁਸੀਂ ਜਾਣਦਾ ਕੌਣ ਸੀ ਨਹੀਂ ਤੁਸੀਂ ਦੱਸੋ ਕੌਣ ਜਾਣਦਾ ਸੀ ਹੈ ਇੱਕ ਮਿੰਟ ਕੌਣ ਮੈਂ ਕਹਿ ਰਹੀ ਮੈਨੂੰ ਕੌਣ ਜਾਣਦਾ ਸੀ ਅੱਜ ਤੁਹਾਡੇ ਕਰਕੇ ਮੈਂ ਭਾਜੀ ਮੈਨੂੰ ਸਾਰੇ ਜਾਣਦੇ ਆ ਇੰਟਰਵਿਊ ਤੋਂ ਪਹਿਲਾਂ ਕੌਣ ਜਾਣਦਾ ਸੀ ਮੈਨੂੰ ਕੋਈ ਜਾਣਦਾ ਸੀ ਪਾਗਲ ਹੈ ਤੂੰ ਇੱਧਰ ਤੇ ਮਜ਼ਾਕ ਕਰ ਭਾਜੀ ਬੈਠੋ ਤੁਸੀਂ ਬੈਠੋ ਆਓ ਬੈਠੋ ਬੜੀ ਛੇਤੀ ਫੂਕ ਨਿਕਲੀ ਤੇਰੀ ਹਾਂਜੀ ਬੈਠੋ ਭਾਜੀ ਬੈਠੋ ਪਾਗਲ ਮੈਂ ਕੀ ਕਰ ਰਿਹਾ ਤੂੰ ਪਾਗਲ ਹੈ ਬੈਠੋ ਭਾਜੀ ਬੈਠੋ ਭਾਜੀ ਬੈਠੋ ਅੱਜ ਤੁਹਾਡਾ ਇੰਟਰਵਿਊ ਕਰਦੇ ਆਪਾਂ ਬੈਠੋ ਭਾਜੀ ਬੈਠੋ ਬੜਾ ਘਬਰਾ ਗਿਆ ਹੁਣ ਉਹ ਬੈਠੋ ਭਾਜੀ ਬੈਠੋ ਮੈਂ ਤਾਂ ਗਿਆ ਹੁਣ ਕਿੱਦਾਂ ਬਿਠਾ ਲੈਣਾ ਅੱਛਾ ਬਹਿ ਗਏ ਮੈਨੂੰ ਪਤਾ ਨਹੀਂ ਲੱਗਾ ਓਕੇ ਕਰੀਏ ਸ਼ੁਰੂ अंग्रेजी का जो एक्सेंट है एंजेलिना जोली करिए शुरू इंटरव्यू कपड़े तेरे हालात ठीक ठाक ही लगते मैं लगता आप ही करना पैना Okay, ji, let's start the interview. You are watching Balle Balle. Yes, Bingo Potato Chips presents the Korupanti News. Mera naam Lakha. Show shuru ho gaya. Aaj de jo saade mehman hai. Kya baat hai? Geeta, jaldar, taaliyan di awaaz dugni chahiye. Please welcome. Hi, kida ji? Theek hai ji. Sab theek thaak hai? Bahut badhiya. Kuch dasso mainu apne bare. Mainu acha lagega. Nahi, main ta mere bare ta kuch hai nahi. Tu dass pehla apne bare sara kuch. Superstar. Kithe da? All over the world. कपड़ा तो यूपी यूपी दा लगदा नहीं नहीं तो देखो वर्साचे अच्छा एंड स्कॉट्स स्नीकर्स लिख के दिखा लो वर्साचे स्पेलिंग लिख के दिखा चलो कोई गल नहीं कुछ और दसो मैनू अपने बारे अच्छा लगेगा मैनू मैं कुछ इंटरव्यू शुरू कर दे गल्ला बात कर दे आओ इंटरव्यू बाद च कर दे पहले जे तू मेरी फोटो रखी हो लोकां नू सोहा खलाना हां जी जे मेरे वर्गे चंगे वधिया गाउण वाले नू कुछ जिन्नियां झूठियां सोहा खलाना तू कुछ हो जावे फिर नहीं नहीं सच्चियां सोहा खांदे है गीता जी सच्चियां सोहा खांदे है अच्छा जी इन्ना सोहना फ्रेम है 2.5 लाख दा फ्रेम लाया होया जेड़ा फोटो दे लगा होया ना एंड जेड़ा वो आर्टिस्ट है ओदे च गीता जैलदा उन्हां दी फोटो खिचाई हुई है 75,000 रुपया लिया बंदे ने लिया किथे चेक दे वेला किथे दिखा ले किदा ट्रांसफर किदा कीते पता नहीं मैनेजर्स ने कीते सी मैनेजर्स सीगे 80 मैनेजर अंडर मेरे उन्हां ने किने 80 ਤੇਰਾ ਹਿਸਾਬ ਤਾਂ ਲਾਉਣੇ ਥੋੜਾ ਜਿਹਾ ਰੱਖ ਹਾਂਜੀ ਪਹਿਲਾਂ ਜਿਹੜਾ ਫਰੇਮ ਲਾਇਆ ਜਿਹੜਾ ਤੂੰ 25 ਕਿੰਨੇ ਦਾ ਕਹਿੰਦਾ ਫਰੇਮ 2.5 ਲੱਖ ਦਾ ਮੈਂ ਤੈਨੂੰ ਦਿੰਦਾ ਫਰੇਮ ਜਿਹੜਾ ਮਹਿੰਗਾ ਫਰੇਮ ਤੈਨੂੰ ਮੈਂ ਦੱਸਦਾ ਲਿਆ ਵੀ ਪਹਿਲਾਂ ਫਰੇਮ ਇਹਨਾਂ ਦਾ ਠੀਕ ਕਰੀਏ ਓਕੇ ਇਹ ਤਾਂ 2.5 ਲੱਖ ਦਾ ਤਾਂ ਤੂੰ ਕਹੀ ਨਾ ਲੱਗਦਾ ਤਾਂ 2.5 ਰੁਪਈਆ ਵਾਲਾ ਨਹੀਂ ਉਹ ਪਹਿਲਾਂ ਲਾਇਆ ਸੀ ਚਲੋ ਕੋਈ ਗੱਲ ਨਹੀਂ ਫਰੇਮ ਲੈ ਕੇ ਆਏ ਤੁਸੀਂ ਟੋਕਨ ਆਫ ਲਵ ਮੈਂ ਕਹਾਂ ਜੇ ਮੇਰੀਆਂ ਸੋਹਾਂ ਹੀ ਖੜਾਉਣੀਆਂ ਘੱਟੋ ਘੱਟ ਫਰੇਮ ਤਾਂ ਚੰਗਾ ਹੋਵੇ ਤੇਰੇ ਕੋਲ ਕੀ ਬਾਤ ਹੈ ਲੱਖੀ ਲਈ ਤੁਸੀਂ ਗਿਫਟ ਲੈ ਕੇ ਆਏ ਥੈਂਕ ਯੂ ਸੋ ਮੱਚ ਇਹ ਖੋਲਾ ਮੈਂ ਓਪਨ ਕਰ ਮੈਂ ਆਪਣੇ ਵਾਲੇ ਲੈ ਕੇ ਆਇਆ ਕਿ ਆਪਣੇ ਲਈ ਲੈ ਕੇ ਆਇਆ ਕਿਉਂਕਿ ਫੋਟੋ ਮੇਰੀ ਲੱਗੀ ਉਹ ਅੱਛਾ ਤੇਰੇ ਵਾਸਤੇ ਨਹੀਂ ਹੈਗਾ ਤੇ ਇਹਦੇ ਨਾਲ ਸੋਨੇ ਦੀ ਚੈਨ ਵੀ ਦੇ ਦਿੰਦੇ ਅੱਛਾ ਲੱਗਦਾ ਮੈਨੂੰ ਨਾਲ ਤੂੰ ਕਹਿੰਦਾ ਮੇਰੇ 80 ਮੈਨੇਜਰ ਆ ਪਹਿਲਾਂ ਫਰੇਮ ਤੈਨੂੰ ਬਾਅਦ ਚ ਦੇਣਾ ਪਹਿਲਾਂ ਤੈਨੂੰ ਗੱਲ ਹਿਸਾਬ ਕਿਤਾਬ ਲਾਵਾਂ ਹਾਂਜੀ ਲਾ ਲਓ ਸੋਨੇ ਦੀ ਚੈਨ ਇੱਕ ਹੈ ਹਾਂ ਤੇ ਇੱਕ ਫਰੇਮ ਹੋ ਗਿਆ 75,000 ਨਾਲੇ ਕੈਸ਼ ਦੇ ਦਿਓ ਅੱਛਾ ਤੇ ਨਾਲੇ ਥੋੜਾ ਗੋਲਡ ਦੇ ਦਿਓ ਆ ਘੜੀ ਵੀ ਦੇ ਦਿਓ ਸਾਰਾ ਕੁਝ ਦੇ ਦਈਏ ਹਾਂਜੀ ਤੂੰ ਤਾਂ ਕੱਪੜੇ ਲਾਉਣ ਤੇ ਆ ਗਿਆ थैंक यू सो मच फॉर द लव एंड गीता जालदार भाजी सेकंड आर्टिस्ट है जिन्होंने मैंने गिफ्ट दिता है तुहाडे तो पहला सलीम भाजी मैंने 2100 रुपया देके गए सी बाकी सारे आर्टिस्ट किसने क्वेश्चन दिता मैंने थैंक यू सो मच भाजी अच्छा फिर 2100 दा की कीता प्लॉट ले लिया किथे चंद ते हां जी ਤਨੂੰ ਕਿਦਾਂ ਪਤਾ ਲੱਗਾ ਤੇਰੀਆਂ ਹਰਕਤਾਂ ਤੋਂ ਪਤਾ ਲੱਗ ਜਾਂਦਾ ਤੂੰ ਕੀ ਕਰਦਾ ਦੱਸੋ ਗ੍ਰੇਟ ਫੇਮਸ ਬੰਦਾ ਨਾ ਹਰਕਤਾਂ ਵਾਈਲਡ ਹੁੰਦੀਆਂ ਓ ਸੌਰੀ ਫੇਮਸ ਹੁੰਦੀਆਂ ਅੱਛਾ ਫੇਮਸ ਕਿੱਥੇ ਆ ਦੱਸਿਆ ਨਾ ਆਲ ਓਵਰ ਦ ਵਰਲਡ ਆਪਣੇ ਆਪਣੇ ਘਰੇ ਕਰੇ ਕਰ ਐਂਜਲੀਨਾ ਜੋਲੀ ਮੇਰੀ ਮੈਂ ਤਾਂ ਤੈਨੂੰ ਜਾਣਦਾ ਨਹੀਂ ਮੈਂ ਤਾਂ ਤੈਨੂੰ ਹੁਣ ਦੇਖਿਆ ਪਰ ਮੈਂ ਨਿਊਯਾਰਕ ਰਹਿਣਾ ਨਾ ਸ਼ੈਤਾਨ ਕਰਕੇ ਅੱਛਾ ਕੋਈ ਗਾਣਾ ਸੁਣਾ ਦਿਓ ਗੀਤਾ ਜੀ ਅੱਛਾ ਲੱਗੇਗਾ ਮੈਨੂੰ ਦੋ ਕਲਾਈਨਾਂ ਸੁਣਾਓ ਕੋਈ ਗਾਣੇ ਦੀਆਂ ਜੇ ਮੈਂ ਨਾ ਸੁਣਾਵਾਂ
ਠੀਕ ਹੈ ਦੇਖ ਲਓ ਵੱਡਾ ਸ਼ੋਅ ਹੈ ਇੰਟਰਵਿਊ ਥੈਂਕ ਯੂ ਮਿਸਟਰ ਜੈਂਟਲਮੈਨ ਥੈਂਕ ਯੂ ਓਹੋ ਅੰਗਰੇਜ਼ੀ ਵੀ ਚੰਗੀ ਬੋਲਦਾ ਵੀ ਪੰਜਾਬ ਪ੍ਰਾਇਮਰੀ ਸਕੂਲ 'ਚ ਪੜ੍ਹਿਆ ਲੱਗਦਾ ਆਕਸਫੋਰਡ ਹੈਂ ਆਕਸਫੋਰਡ ਡਿਕਸ਼ਨਰੀ ਮੈਂ ਤੁਹਾਨੂੰ ਸਾਰੀਆਂ ਗੱਲਾਂ ਉਹਦੇ ਸਪੈਲਿੰਗ ਦੱਸੀ ਜਾਲ ਜਿਹੜੇ ਜਿਹੜੇ ਅੰਗਰੇਜ਼ੀ ਦੇ ਬਾਰੇ ਬੋਲਦਾ ਦੱਸੀ ਜਾਊਂਗਾ ਇੰਟਰਵਿਊ ਦੇ ਵਿੱਚ ਐਂਡ ਦੇ ਵਿੱਚ ਦੱਸ ਦੂੰਗਾ ਤੁਹਾਨੂੰ ਮੈਂ ਸਾਰੀਆਂ ਸਪੈਲਿੰਗਸ ਓਕੇ ਗਾਣਾ ਕੋਈ ਵੀ ਗਾਣਾ ਸੁਣਾ ਦਿਓ ਅੱਛਾ ਲੱਗੇਗਾ ਮੈਨੂੰ ਬੜਾ ਅੱਛਾ ਲੱਗੇਗਾ ਸੁਣਾਉਣਾ ਪਊਗਾ ਮੈਂ ਵੀ ਪੈਸੇ ਲੈਣਾ ਗਾਣੇ ਸੁਣਾਉਣ ਦੇ ਫਿਰ ਠੀਕ ਹੈ ਅਸੀਂ ਪੈਸੇ ਤਾਂ ਨਹੀਂ ਤੁਹਾਨੂੰ ਬਿੰਗੋ ਪੋਟੈਟੋ ਚਿਪਸ ਦਵਾਂਗੇ ਆਪਣਾ ਫਲੇਵਰ ਬੋਲਣਾ ਨੈਵਰ ਉਹ ਅੱਛਾ ਯਾ ਚੱਲ ਦੇਖਦੇ ਹਾਂ ਬਾਅਦ ਪਹਿਲਾਂ ਤੁਹਾਨੂੰ ਗਾਣਾ ਸੁਣਾਉਂਦੇ ਜੀ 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 ਚਿੱਟੇ ਸੂਟ ਤੇ ਦਾਗ ਪੈ ਗਏ ਚਿੱਟੇ ਸੂਟ ਤੇ ਦਾਗ ਪੈ ਗਏ ਗਲੀ ਤੇਰੀ ਵਿੱਚ ਗਾਰਾ ਵੇਕਣੀਆਂ 'ਚ ਮੈਂ ਭਿੱਜ ਗਈ ਵੇਕਣੀਆਂ 'ਚ ਮੈਂ ਭਿੱਜ ਗਈ ਤੈਨੂੰ ਮਿਲਣ ਆਉਂਦੀ ਦਿਲਦਾਰਾ ਠੀਕ ਹੈ ਹਾਂ ਉਹ ਆਈ ਵਾਸ ਲੋਸਟ ਇੱਕ ਵਾਰ ਦੁਬਾਰਾ ਸੁਣਾ ਦਿਓ ਮੈਨੂੰ ਅੱਛਾ ਲੱਗੇਗਾ ਮੈਂ ਥੋੜ੍ਹਾ ਲੋਸਟ ਹੋ ਗਿਆ ਸੀ ਦੁਬਾਰਾ ਦੁਬਾਰਾ ਨਹੀਂ ਸੁਣਾਉਂਦਾ ਮੈਂ ਇੱਕ ਵਾਰੀ ਸੁਣ ਲੈ ਜਿਹੜਾ ਸੁਣਨਾ ਵਾਰ ਵਾਰ ਨਾ ਕਹੀ ਮੈਨੂੰ ਇੱਕ ਵਾਰੀ ਸੁਣਾ ਦਿਓ ਨਾ ਮੈਂ ਹੱਥੋਂ ਪਾਈ ਵੀ ਹੋ ਜਾਣਾ ਜੱਟਾਂ ਦਾ ਮੁੰਡਾ ਆ ਸਾਹ ਅੱਛਾ ਹਾਂ ਠੀਕ ਹੈ ਹੱਥੋਂ ਪਾਈ ਨਹੀਂ ਆਪਾਂ ਠੀਕ ਹੈ ਰਹਿ ਤੂੰ ਗਾਣਾ ਨਹੀਂ ਸੁਣਾਉਣਾ ਸਵਾਲ ਪੁੱਛੇ ਕਿਉਂ ਵੀ ਰਹਿੰਦੀ ਹੈ ਸਵਾਲ ਪੁੱਛ ਲੈ ਜੇ ਤੂੰ ਹੁਣ ਹਾਂਜੀ ਹਾਂਜੀ ਅੱਛਾ ਭਾਜੀ ਸੀਰੀਅਸ ਗੱਲ ਕਰਦੇ ਹਾਂ ਚੰਗਾ ਸਵਾਲ ਪੁੱਛਦੇ ਹਾਂ ਹੱਥੋਂ ਪਾਈ ਨਹੀਂ ਹੋਣਾ ਆਪਾਂ ਇਦਾਂ ਦੀ ਗੱਲਾਂ ਨਹੀਂ ਕਰਨੀ ਡਰ ਜਾਂਦਾ ਬੰਦਾ ਅੱਛਾ ਦੇਖੋ ਹਰ ਸਟਾਰ ਦਾ ਪੀਕ ਟਾਈਮ ਆਉਂਦਾ ਹੈ ਜਦੋਂ ਉਹ ਸੁਪਰ ਸਟਾਰ ਹੁੰਦਾ ਹੈ ਠੀਕ ਹੈ ਜੀ ਉਹ 15ਵੇਂ ਆਸਮਾਨ ਤੇ ਹੁੰਦਾ ਹੈ ਇਹ ਕਿਹੜਾ ਆਸਮਾਨ ਹੋਇਆ 15ਵਾਂ ਸਤਵਾਂ ਤੇ ਹਰ ਕੋਈ ਕਹਿੰਦਾ ਹੈ ਨਾ ਲੱਖਾ ਇਜ਼ ਡਿਫਰੈਂਟ 15ਵਾਂ ਆਸਮਾਨ ਤੂੰ ਹੁਣ 15ਵੇਂ ਤੋਂ 25 ਦੇ ਚਲਾ ਗਿਆ ਉਹ ਯਾਦ ਨਹੀਂ ਰਹਿੰਦਾ ਭੁੱਲ ਜਾਂਦਾ ਮੈਂ ਫਿਰ ਤੇਰੇ ਨਿੱਕੇ ਅੰਦਰ 60 ਸੁੱਟ ਲੱਗ ਗਈ ਸੀ ਕਿਉਂ ਯਾਦਾਂ ਸੀ ਤੈਨੂੰ ਪ੍ਰੋਬਲਮ ਹੈ ਤੈਨੂੰ ਤੂੰ ਕਹਿੰਦਾ ਯਾਦ ਨਹੀਂ ਰਹਿੰਦਾ ਮੈਨੂੰ 60 ਸੁੱਟੇ ਲੱਗੇ ਹੋਏ ਆਈ ਡੋਨਟ ਨੋ ਜਦੋਂ ਮੈਂ ਕਿਡ ਸੀਗਾ ਕਦੀ ਡਿਜ਼ਨੀਲੈਂਡ ਕਦੀ ਸਕਾਟਲੈਂਡ ਕਦੀ ਕਿਤੇ ਲੈਂਡ ਘੁੰਮ ਫਿਰ ਰਿਹਾ ਸੀ ਕਿਸੇ ਉੱਚੇ ਮਨਾਰ ਮਨੂਰ ਤੇ ਨਹੀਂ ਚੜ੍ਹਿਆ ਰੈਟਸੀਅਨ ਟਾਵਰ ਟੂਵਰ ਤੇ ਨਹੀਂ ਚੜ੍ਹਿਆ ਕਦੇ ਉੱਥੋਂ ਡਿੱਗ ਪਿਆ ਹੋਵੇਂ ਨਹੀਂ ਉੱਥੇ ਚੜ੍ਹਿਆ ਜਿਹੜਾ ਪੈਰਿਸ ਦੇ ਵਿੱਚ ਹੈ ਨਾ ਲੈ ਤੇਰੀ ਅੰਗਰੇਜ਼ੀ ਜ਼ਿਆਦਾ ਸਟਰੋਂਗ ਹੈ ਦੱਸ ਕੀ ਨਾ ਉਹਦਾ ਲੰਬਾ ਜਿਹਾ ਟਾਵਰ ਹੈ ਜਿਹੜਾ ਸਟੈਚੂ ਆਫ ਬਾਰ ਤੂੰ ਮੇਰੇ ਹਿਸਾਬ ਨਾਲ ਪਿੰਡ ਕੇ ਤੇ ਕੁੱਪ ਤੋਂ ਡਿੱਗਿਆ ਹੋਣਾ ਮਨਾਰ ਵਾਲੇ ਤਾਂ ਤੇਰੇ ਉਹਦੇ ਨਾਲ ਤਾਂ ਲੱਗਦੇ ਨਹੀਂ ਅੱਛਾ ਹਰ ਸਟਾਰ ਦਾ ਨਾ ਇੱਕ ਪੀਕ ਟਾਈਮ ਹੁੰਦਾ ਜਦੋਂ 37ਵੇਂ ਆਸਮਾਨ ਤੇ ਹੁੰਦਾ ਠੀਕ ਹੈ ਅੱਛਾ ਫੇਰ ਤੇ ਮਤਲਬ ਉਹ ਉਸ ਟਾਈਮ ਉਹਦਾ ਟਾਈਮ ਹੁੰਦਾ ਉਹਦਾ ਹੀ ਹੋਣਾ ਜਦੋਂ ਅਗਲਾ ਐਡੀ ਵੱਡੀ ਮੰਜ਼ਲ ਤੇ ਬੈਠਾ ਜਾ ਹਾਂਜੀ ਤੇ ਤੁਹਾਨੂੰ ਕਦੋਂ ਲੱਗਾ ਕਿ ਮੇਰਾ ਉਹ ਟਾਈਮ ਹੈ ਮੈਨੂੰ ਤਾਂ ਹੁਣ ਵੀ ਲੱਗਦਾ ਨਹੀਂ ਮੈਂ ਆਪਣੀ ਗੱਲ ਕਰ ਰਿਹਾ ਤੈਨੂੰ ਕੀ ਲੱਗਦਾ ਮੈਂ ਪਤਾ ਨਹੀਂ ਸਮਝ ਨਹੀਂ ਆ ਰਿਹਾ ਮੈਂ ਤੁਹਾਨੂੰ ਕਿਹੜੀ ਮੰਜ਼ਲ ਤੇ ਪਹਿਲਾਂ ਤੂੰ ਦੱਸ ਮੈਨੂੰ ਸਮਝ ਨਹੀਂ ਆ ਰਿਹਾ ਕਿਉਂਕਿ ਇੰਟਰਵਿਊਜ਼ ਬਹੁਤ ਹਿੱਟ ਹੈ ਮੇਰਾ ਉਹ ਪੀਕ ਟਾਈਮ ਆ ਗਿਆ ਕਿ ਆਉਣਾ ਹੈ ਮੈਂ ਤਾਂ ਦੇਖੀ ਨਹੀਂ ਤੂੰ ਆਪਣੇ ਆਪ ਜੋ ਮਰਜ਼ੀ ਕਹੀ ਚੱਲ ਜੀ ਓਕੇ ਅਗਲੇ ਸਵਾਲ ਤੇ ਚੱਲਦੇ ਹਾਂ ਭਾਜੀ ਗਾਣਾ ਸੁਣਾਓ ਅੱਛਾ ਲੱਗੇਗਾ ਮੈਨੂੰ ਤੂੰ ਗਾਣੇ ਸੁਣਨ ਨੂੰ ਸੁਣਾਇਆ ਸੱਦਿਆ ਮੈਂ ਇੰਨਾ ਤੂੰ ਅੱਛਾ ਗਾਣੇ ਹੋ ਤੂੰ ਗਾਣੇ ਸੁਣਨ ਨੂੰ ਸੱਦਿਆ ਨਹੀਂ ਗੱਲਾਂ ਬਾਤਾਂ ਫਿਰ ਗੱਲਾਂ ਬਾਤਾਂ ਕਰਦੇ ਹਾਂ ਚਲੋ ਠੀਕ ਹੈ ਭਾਜੀ ਦੇਖੋ ਜਿਹੜੀ ਇੰਡਸਟਰੀ ਹੈ ਬਹੁਤ ਖਤਰਨਾਕ ਹੈ ਹੈ ਨਾ ਮਤਲਬ ਤੂੰ ਤਾਂ ਇੰਡਸਟਰੀ 'ਚ ਹੈ ਹੀ ਨਹੀਂ ਤੈਨੂੰ ਕਿੱਦਾਂ ਪਤਾ ਖਤਰਨਾਕ ਹੈ ਮਤਲਬ ਮੈਂ ਹਾਂਜੀ ਅਮਰੀਕਾ ਤੁਸੀਂ ਸਹੀ ਕਿਹਾ ਕਿ ਮੈਂ ਕਿਉਂਕਿ ਹਾਲੀਵੁੱਡ ਇੰਡਸਟਰੀ ਦਾ ਮਾਲਕ ਹਾਂ ਅੱਛਾ ਤੇ ਤੁਹਾਨੂੰ ਪਤਾ ਜਿਹੜਾ ਹਾਲੀਵੁੱਡ 'ਚ ਹਾਲੀਵੁੱਡ ਲਿਖਿਆ ਹੋਇਆ ਪਹਿਲਾਂ ਉੱਥੇ ਲੱਖਾਂ ਲਿਖਣ ਲੱਗੇ ਸੀ ਉਹ ਤਾਂ ਹੀ ਬਣਾਇਆ ਹੋਣਾ ਪਹਿਲਾਂ ਤੇਰਾ ਲੋਹੇ ਲੋਹੇ ਦਾ ਕੰਮ ਹੋਣਾ ਨਾ ਸਾਈਨ ਸੂਨ ਬਣਾਉਂਦਾ ਹੋਣਾ ਸਾਈਨ ਬੋਰਡ ਨਹੀਂ ਨਹੀਂ ਸਾਈਨ ਜਿਹੜਾ ਹਾਲੀਵੁੱਡ ਹੋਵੇ ਤਾਂ ਹੀ ਬਣਾਇਆ ਉਹ ਤਾਂ ਮੇਰਾ ਲਿਖਣ ਲੱਗੇ ਸੀ ਲੱਖਾਂ ਲਿਖਣ ਲੱਗੇ ਸੀ ਚਲੋ ਕੋਈ ਗੱਲ ਨਹੀਂ ਛੱਡੋ ਤੇ ਇੰਡਸਟਰੀ ਜਿਹੜੀ ਨਾ ਬੜੀ ਖਤਰਨਾਕ ਹੈ ਅੱਛਾ ਤੁਸੀਂ ਕਾਫੀ ਐਕਸਪੀਰੀਅੰਸ ਐਂਡ ਸੀਨੀਅਰ ਆਰਟਿਸਟ ਹੋ ਤੁਸੀਂ ਕਿੱਦਾਂ ਐਕਸਪਲੇਨ ਕਰਦੇ ਹੋ ਮਤਲਬ ਇੰਡਸਟਰੀ ਨੂੰ ਹਾਊ ਡੂ ਯੂ ਗੀਤਾ ਜੈਲਦਾਰ ਐਕਸਪਲੇਨ ਦਾ ਇੰਡਸਟਰੀ ਪਲੀਜ਼ ਮੇਰੇ ਹਿਸਾਬ ਨਾਲ ਵਧੀਆ ਸਾਨੂੰ ਤਾਂ ਖਤਰਨਾਕ ਲੱਗਦੀ ਨਹੀਂ ਸਾਰੇ ਆਪਣੇ ਹੀ ਹੁੰਦੇ ਨੇ ਤੇ ਨਹੀਂ ਨਹੀਂ ਤੁਹਾਨੂੰ ਦੱਕਦੀ ਲੱਗਾ ਕਿ ਮਤਲਬ ਹੀ ਜਾਂ ਕੁਛ ਇਦਾਂ ਫੇਕ ਜਾਂ ਕੁਛ ਇਦਾਂ ਥੋੜਾ ਉਹ ਤਾਂ ਘਰ ਵਾਲੀ ਵੀ ਬੰਦੇ ਦੀ ਮਤਲਬ ਹੀ ਹੁੰਦੀ ਆ ਉਹ ਵੀ ਸੂਟ ਸਾਟ ਜੇ ਲੈਣੇ ਹੋਣ ਬੰਦੇ ਤੋਂ ਮਤਲਬ ਕੱਢਦੀ ਹੈ ਲੋਲੋ ਪੋਪੋ ਕਰਦੀ ਤੇਰਾ ਵਿਆਹ ਹੋਇਆ ਨਹੀਂ ਐਂਜਲੀਨਾ ਤੇਰਾ ਜਿਹੜੇ ਤੇਰੇ ਲੱਛਣ ਤੇਰਾ ਹੋਣਾ ਵੀ ਨਹੀਂ ਐਂਜਲੀਨਾ ਜੋਲੀ ਕਿਸੇ ਤੂੰ ਤੂੰ ਗੱਟ ਕੱਟੀ ਕੁੱਟੀ ਦਾ ਨਾਂ ਰੱਖਿਆ ਹੋਣਾ ਐਂਜਲੀਨਾ ਜੋਲੀ ਉਹਦਾ ਨਾਮ ਜਪਿਆ ਨਾ ਤੇ ਲੋਕਾਂ ਨੂੰ ਬੇਫੂ ਬਣਾਈ ਜਾਣਾ ਇੰਡੀਆ 'ਚ ਵਾਟ ਇਜ਼ ਕੱਟੀ ਲੱਗ ਜੂ ਪਤਾ ਕੱਟੀ ਜਿਹੜਾ ਦੁੱਧ ਇਹਦੇ ਦੁੱਧ ਪਾਇਆ ਜਿਹੜਾ ਉਹ ਪੀਂਦਾ ਉਹ ਕੱਟੀ ਆਈ ਡੋਨਟ ਨੋ ਓਕੇ ਮਤਲਬ ਮੈਂ ਇਹ ਪੁੱਛਣਾ ਚਾਹ ਰਿਹਾ ਕਿ ਜਿਹੜਾ ਨਵਾਂ ਆਰਟਿਸਟ ਆਉਣਾ ਚਾਹੁੰਦਾ ਇੰਡਸਟਰੀ ਦੇ ਵਿੱਚ ਬੋਲ ਅੱਛਾ ਕੀ ਟਿਪਸ ਦੇਣ ਮੈਨੂੰ ਲੱਗਾ ਸੋਚ ਰਹੇ ਤੁਸੀਂ
ਮੈਂ ਵੈਸੇ ਹੀ ਸੋਚਦਾ ਰਹਿੰਦਾ ਮੈਂ ਕਿਹੜੇ ਕਿੱਦਾਂ ਦੇ ਬੇਵਕੂਫ ਫਸਿਆ ਹੋਇਆ ਮੈਂ ਤਾਂ ਫਸਿਆ ਦੀ ਕਢਾ ਦੇਨੇ ਗੱਲ ਕੋਈ ਨਹੀਂ ਕੀਤਾ ਜੀ ਘਬਰਾਉਣਾ ਨਹੀਂ ਚਲਦੀ ਬਹੁਤ ਆਡੀ ਕਿੱਥੇ ਫਸੇ ਦੱਸੋ ਮੈਨੂੰ ਇੱਕ ਫੋਨ ਲਾਉਣਾ ਇੱਕ ਫੋਨ ਰਾਤੋਂ ਰਾਤ ਦੇਖੋ ਕੱਢ ਜਾਣਾ ਤੁਸੀਂ ਟੈਨਸ਼ਨ ਲੈਣੀ ਤੂੰ ਕਢਾ ਦੇਗਾ ਮੈਂ ਬਹੁਤ ਚਲਦੀ ਹੈ ਜੀ ਜਦੋਂ ਮੈਂ ਇੱਥੋਂ ਆਇਆ ਹਾਂ ਤੇਰਾ ਇੱਥੇ ਸਕੂਟਰ ਦੇ ਚਲਾਨ ਕੱਟ ਰਿਹਾ ਸੀ ਉਦੋਂ ਤੂੰ ਆਪੇ ਨਿਕਲਦਾ ਮੈਨੂੰ ਕਢਾਉਣ ਤੋਂ ਪਹਿਲਾਂ ਆ ਲਾਈਟਾਂ ਤੈਨੂੰ ਘੇਰ ਕੇ ਕਹਦਾ ਖੜਾ ਹੀ ਪੁਲਸ ਵਾਲਾ ਗੀਤਾ ਜੈਲਦਾਰ ਫੋਲੋ ਕਰਦੇ ਆ ਲੱਖੇ ਨੂੰ ਲੈ ਝੂਠ ਬੋਲੀ ਜਾਂਦਾ ਝੂਠਾ ਨਾ ਬੁਲੰਦਾ ਨਹੀਂ ਤੁਸੀਂ ਪਿੱਛੇ ਹੋਗੇ ਤਾਂ ਹੀ ਤੁਹਾਨੂੰ ਦੇਖਿਆ ਨਾ ਨਹੀਂ ਨਾ ਮੈਂ ਤਾਂ ਦੇਖਿਆ ਸੀ ਮੈਂ ਕਿਹਾ ਆਹ ਕੌਣ ਆ ਇਹ ਬੇਕੂਫ ਨੂੰ ਕੌਣ ਸਾਹਮ ਕੇ ਰੋਕ ਕੇ ਬੈਠਾ ਅੱਛਾ ਚਲੋ ਛੱਡੋ ਤੇ ਕੋਈ ਨਵੇਂ ਬੰਦੇ ਨੇ ਇੰਡਸਟਰੀ ਚਾਣਾ ਹੋਵੇ ਉਹਨੂੰ ਕੀ ਟਿਪਸ ਦੇਣਾ ਚਾਹੋਗੇ ਤੁਸੀਂ ਵੀ ਇਹ ਚੀਜ਼ ਦਾ ਖਿਆਲ ਰੱਖੋ ਤੂੰ ਤਾਂ ਨਾ ਹੀ ਇੰਡਸਟਰੀ ਸਾਡੀ ਮੈਂ ਤਾਂ ਆ ਗਿਆ ਨਾ ਆਲਰੇਡੀ ਸੁਪਰਸਟਾਰ ਹੋ ਗਿਆ ਅਸੀਂ ਤਾਂ ਬਹੁਤ ਦੇਲਾ ਤੈਨੂੰ ਕੀ ਕਹਿੰਦੇ ਹੁੰਦੇ ਆ ਪੰਜਾਬੀ 'ਚ ਕਿਹੜਾ ਵਰਡ ਬੋਲਾਂ ਸੋਹਣਾ ਗੱਭਰੂ ਨਹੀਂ ਨਹੀਂ ਸੋਹਣਾ ਤਾਂ ਹੈ ਹੀ ਨਹੀਂ ਤੂੰ ਉਹ ਤਾਂ ਛੱਡ ਦੇ ਉਹ ਲੇਖਾ ਕੱਢ ਦੇ ਹੈ ਗਾਡਰ ਸਿਰਾ ਨੱਖਾ मैं सोच रहा तेरे लिए केड़ा वर्ड जेड़ा तेरे लिए तेरे वर्गी जेड़ी हैगी एजेंट्स लिए केड़ा वर्ड बनया उस अग लाई हुई है केने इंडस्ट्री लखे मैं तेरे तो बड़ा भुलेखे वाला बंदा जिंदगी कोई नहीं दे जेड़ा जेड़ा बहुत बड़ा भुलेखा पाली फिरदा अपने दिमाग च बे मैं पता नहीं केड़ी चीज तू उच्ची बोलो मैं सुन नहीं रहा की कह रहे कान कान नहीं मैं सही पक्का मैं तेनु कह तेरा सट लगी है ने के हुंदे ते किते तेनु हां जी गोडे च लगी सी लड़ाई हो गई सी गीता जी ਉਧਰ 40 ਬੰਦੇ ਇਧਰ ਕੱਲਾ ਹਾਂ ਲੱਤ ਅੱਗੇ ਕਰਤੀ ਭੱਜ ਗਿਆ ਫਿਰ ਤੂੰ ਨਹੀਂ ਨਹੀਂ ਹਾਂ ਲੱਤ ਅੱਗੇ ਕਰਤੀ ਲੱਤ ਨਾਲ ਉੱਚੀ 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 ਹਾਂ 40 ਚੱਕ ਤੇ ਕਿੱਥੇ ਨੂੰ ਪਤਾ ਨਹੀਂ ਕਿੱਥੇ ਗਏ ਗੱਲਾਂ ਕਰ ਲਈਏ ਆਪਾਂ ਇੰਟਰਵਿਊ ਕਰ ਲਈਏ ਠੀਕ ਹੈ ਕਰ ਲੈ ਕੋਈ ਦੱਸੋ ਇੰਡਸਟਰੀ ਜਿਹੜਾ ਨਵਾਂ ਬੰਦਾ ਆਉਣਾ ਚਾਹੁੰਦਾ ਹੈ ਮੇਰਾ ਸਵਾਲ ਉਹੀ ਜਿਹੜਾ ਤੁਹਾਨੂੰ ਮੈਂ ਪੁੱਛਿਆ ਸੀ 92 ਦੇ ਵਿੱਚ ਹਾਂ ਉਹ ਉੱਥੇ ਫਸੇ ਹੋਏ ਆਪਾਂ ਅੱਛਾ ਉੱਥੋਂ ਸ਼ੁਰੂ ਕਰ ਲਓ ਹਾਂਜੀ ਕਿ ਜੇ ਕੋਈ ਨਵਾਂ ਬੰਦਾ ਇੰਡਸਟਰੀ ਚ ਆਉਣਾ ਚਾਹੁੰਦਾ ਹੈ ਤੇ ਉਹਨੂੰ ਕਿਹੜੀਆਂ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ ਉਹਨੂੰ ਪਹਿਲੀ ਗੱਲ ਤਾਂ ਜੀ ਮੈਟਰ ਦੀ ਸਿਲੈਕਸ਼ਨ ਹੋਣੀ ਚਾਹੀਦੀ ਹੈ ਗਾਉਣਾ ਆਉਣਾ ਚਾਹੀਦਾ ਜੇ ਨਿਆਣਾ ਹੀ ਐਕਟਿੰਗ 'ਚ ਹੈ ਤਾਂ ਵੀ ਸਿੰਗਿੰਗ ਸਿੱਖੇ ਨਹੀਂ ਫਿਰ ਐਕਟਿੰਗ ਸਿੱਖੇ ਜਿਹੜੇ ਵੀ ਕੰਮ 'ਚ ਆਉਣਾ ਚਾਹੁੰਦਾ ਉਹ ਸਿੱਖ ਕੇ ਆਵੇ ਜਿੱਦਾਂ ਤੂੰ ਹੋਸਟ ਬਣਨ ਤੋਂ ਪਹਿਲਾਂ ਤੂੰ ਸਿੱਖ ਕੇ ਹੀ ਨਹੀਂ ਆਏ ਉਦੋਂ ਹੀ ਆ ਕੇ ਬੈਠ ਗਿਆ ਨੈਚੁਰਲ ਟੈਲੈਂਟ ਬੋਰਨ ਟੈਲੈਂਟ ਉਹ ਤੇਰੇ ਵਰਗੇ ਸਾਰੇ ਇਹੀ ਕਹਿੰਦੇ ਜਿਹੜੇ ਬੇਵਕੂਫ ਹੁੰਦੇ ਸਾਰੇ ਇਹੀ ਕਹੀ ਜਾਂਦੇ ਜਿਹਨਾਂ ਨੂੰ ਕੁਛ ਆਉਂਦਾ ਨਹੀਂ ਉਹ ਕਹਿੰਦੇ ਮੇਰੇ ਤਾਂ ਨੈਚੁਰਲ ਟੈਲੈਂਟ ਹੈ ਤੁਹਾਡੇ ਹਿਸਾਬ ਦੇ ਨਾਲ ਮੇਰੇ ਵਰਗਾ ਇੰਡਸਟਰੀ 'ਚ ਕੌਣ ਹੈ ਤੇਰੇ ਵਰਗਾ ਕੋਈ ਬਣਨੇ ਹੀ ਨਹੀਂ ਦੇਣਾ ਸੀ ਅੱਛਾ ਹਾਂ ਠੀਕ ਹੈ ਗਾਣਾ ਸੁਣਾਓ ਮੈਨੂੰ ਅੱਛਾ ਲੱਗੇਗਾ ਤੂੰ ਫਿਰ ਗਾਣੇ ਤੇ ਆ ਗਿਆ ਅਬ ਲਾਈਟ ਥੋੜਾ ਲਾਈਟ ਕਰਦੇ ਮੋਲ ਅੱਛਾ ਲੱਗੇਗਾ ਗਾਣਾ ਗੁਣਾ ਸੁਣਾਓ ਅੱਛਾ ਇੰਨੇ ਗਾਣੇ ਹਿੱਟ ਤੁਹਾਡੇ ਹੈ ਨਾਹੀਂ ਉਹ ਬਰੌਨ ਨਾਹੀਂ ਸਾਂਵਲੀ ਜੀ ਲੱਗੇ ਨਖਰੋ ਬਦਾਮੀ ਜਿਹਾ ਰੰਗ ਮਾਰਦੀ ਅਸੀਂ ਦਿਲ ਨੂੰ ਕਿਸੇ ਦਾ ਕਦੇ ਹੋਣ ਨਹੀਂ ਹੋ ਦਿੱਤਾ ਉਹਦੇ ਭੋਲੇ ਜਿਹੇ ਮੁਖੜੇ ਦੀ ਸੰਗ ਮਾਰ ਗਈ ਅਸੀਂ ਦਿਲ ਨੂੰ ਕਿਸੇ ਦਾ ਕਦੇ ਹੋਣ ਨਹੀਂ ਹੋ ਦਿੱਤਾ ਉਹਦੇ ਭੋਲੇ ਜਿਹੇ ਮੁਖੜੇ ਦੀ ਸੰਗ ਮਾਰ ਗਈ ਇਹ ਗਾਣਾ ਮੈਂ ਬਹੁਤ ਸੁਣਿਆ ਤੁਸੀਂ ਗਾਇਆ ਨਹੀਂ ਮੈਂ ਨਹੀਂ ਗਾਇਆ ਤੂੰ ਗਾਇਆ ਇਹ ਬਹੁਤ ਸੁਪਰਹਿੱਟ ਗਾਣਾ ਹੈ ਮੈਨੂੰ ਲੱਗਾ ਤੁਹਾਡਾ ਹੈ ਮੈਂ ਅਕਸਰ ਇੰਟਰਵਿਊਆਂ ਤੇ ਲੋਕਾਂ ਦੇ ਗਾਣੇ ਗਾਉਣਾ ਆਪਣਾ ਤਾਂ ਮੈਂ ਗਾਉਂਦਾ ਨਹੀਂ ਮੇਰੇ ਤੇ ਇੱਕ ਦੋ ਹੀ ਗਾਣੇ ਆਏ ਆ ਅੱਛਾ ਅੱਛਾ ਕਿਹੜੇ ਕਿਹੜੇ ਗਾਣੇ ਆਏ ਤੁਹਾਨੂੰ ਉਹ ਮੈਂ ਤਾਂ ਦੱਸਣੇ ਸੁਣੇ ਨਹੀਂ ਹੋਣੇ ਤੂੰ ਅੱਛਾ ਸੁਣਾਓ ਨਾ ਅੱਜ ਸੁਣ ਲੈਨੇ ਸਾਰੇ ਇੱਡਾ ਬੜਾ ਸ਼ੋਅ ਆਪਾਂ ਮੈਂ ਕਹਿੰਦਾ ਸੁਣਨੇ ਆ ਅੱਛਾ ਹਾਂ ਜੇ ਲੋਕਾਂ ਨੇ ਨਹੀਂ ਸੁਣੇ ਮੈਂ ਤੈਨੂੰ ਕਿਉਂ ਸੁਣਾਵਾਂ ਉਹ ਬਿਕਾਜ਼ ਇੰਡਸਟਰੀ ਦਾ ਵੱਡਾ ਮਾਲਕ ਹਾਂ ਮੈਂ ਫਿਲਮਾਂ ਅੱਗੇ ਪ੍ਰੋਡਿਊਸ ਕਰਨੀਆਂ ਨੇ ਅੱਛਾ ਕਿਹੜੀ ਕਿਹੜੀ ਹਜੇ ਨਾਮ ਨਹੀਂ ਰਿਲੀਜ਼ ਕਰਨੇ ਵੱਡੀਆਂ ਫਿਲਮਾਂ ਹੈ 500 ਕਰੋੜ ਬਜਟ ਹੈ ਇੱਕ ਫਿਲਮ ਦਾ ਛੋਟੇ ਕੱਪੜੇ ਛੋਟਾ ਕੱਦ ਫਿਲਮ ਦਾ ਨਾਮ ਇਦਾਂ ਦਾ ਰੱਖੀ ਕੋਈ ਇਹ ਕਿਉਂ ਇਦਾਂ ਕਿਉਂ ਤੇਰੇ ਹਿਸਾਬ ਨਾਲ ਸ਼ੂਟ ਕਰੂਗਾ 6 ਫੁੱਟ ਤਾਂ ਹਾਈਟ ਇਜ਼ ਓਕੇ ਖੜਾ ਹੋ ਕੇ ਦਿਖਾ ਲਾ 6 ਫੁੱਟ ਤੈਨੂੰ ਦੋ ਵਾਰੀ ਕਰਨਾ ਪੈਣਾ ਫੇਰ ਤੂੰ ਹੋ ਜਾਏਗਾ 3-3 ਫੁੱਟਾਂ ਠੀਕ ਹੈ ਤੇਰੇ ਹਿਸਾਬ ਨਾਲ ਠੀਕ ਹੈ ਜੇ ਦੋ ਵਾਰੀ ਕਰਤਾ 6 ਫੁੱਟ ਹੋ ਜਾਏਗਾ ਗੀਤਾ ਭਾਜੀ ਦੇਖੋ ਜਿਹੜਾ ਅੱਜ ਕੱਲ੍ਹ ਜਿਹੜਾ ਦਬਾਅ ਹੈ ਸੋਸ਼ਲ ਮੀਡੀਆ ਦਾ ਇੱਕ ਕਲਾਕਾਰਾਂ ਤੇ ਬਹੁਤ ਵੱਡਾ ਹੈ ਹੋ ਸਕਦਾ ਹੈ ਇੱਕ ਮਿੰਟ ਸਵਾਲ ਜਿਹੜਾ ਅੱਗੇ ਹਾਂਜੀ ਕੀ ਸਟਾਰ ਬਣਨਾ ਅੱਜ ਕੱਲ੍ਹ ਦੇ ਜ਼ਮਾਨੇ 'ਚ ਸੌਖਾ ਹੋ ਗਿਆ ਕਿਉਂਕਿ ਸੋਸ਼ਲ ਮੀਡੀਆ ਨੇ ਸੌਖਾ ਕਰ ਦਿੱਤਾ ਕੀ ਤੁਹਾਨੂੰ ਲੱਗਦਾ ਸੋਸ਼ਲ ਮੀਡੀਆ ਐਕਚੁਅਲੀ ਮੈਨੂੰ ਤਾਂ ਐਂ ਲੱਗਦਾ ਵੀ ਲੋਕਾਂ ਨੂੰ ਥੋੜ੍ਹਾ ਜਿਹਾ ਈਜ਼ੀ ਹੋ ਗਿਆ ਲੋਕਾਂ ਤੱਕ ਪਹੁੰਚਣਾ ਜੀ ਬਾਕੀ ਸੌਖਾ ਕੰਮ ਕੋਈ ਨਹੀਂ ਹੈਗਾ ਸਟਾਰ ਬਣਨਾ ਸਭ ਤੋਂ ਔਖਾ ਕੰਮ ਹੈ ਐਨੀ ਵੇ 4 ਫੋਟੋਆਂ ਦੇ ਲਾਈਕ ਆਉਣ ਲੱਗ ਪਏ ਵੱਧ ਤਾਂ ਬੰਦਾ ਸਟਾਰ ਬਣ ਗਿਆ ਜੀ ਸਟਾਰ ਬਣਨ ਲਈ ਹੋਰ ਬਹੁਤ ਸਾਰੀਆਂ ਜਿਹੜੀਆਂ ਬਹੁਤ ਸਾਰੇ ਬਹੁਤ ਔਖਾ ਹੈ ਮੈਂ ਸੋ ਕੱਲੇ ਜਿਹੜੇ ਫੋਟੋਆਂ ਤੇ ਲਾਈਕਸ ਆਉਂਦੇ ਨੇ ਉਹਦੇ ਨਾਲ ਬੰਦਾ ਸਟਾਰ ਨਹੀਂ ਹੁੰਦਾ ਮਿਹਨਤ ਕਰਨੀ ਪੈਂਦੀ ਸਕ੍ਰਿਪਟਸ ਤੇ ਬਹਿਣਾ ਪੈਂਦਾ ਬਹੁਤ ਐਫਰਟ ਲੱਗਦਾ ਜਿਹੜੀ ਕਿ ਤੂੰ ਕਰਦਾ ਹੀ ਨਹੀਂ ਕੋਈ ਮਿਹਨਤ ਹੀ ਨਹੀਂ ਕੀਤੀ ਹੋਰੇ ਕੁਝ ਲਿਖ ਕੇ ਲਿਆ ਕਿ ਇਹ ਚੀਜ਼ਾਂ ਤੈਨੂੰ ਪਤਾ ਨਹੀਂ ਸਵਾਲ ਜਿਹੜੇ ਅੱਛਾ ਭਾਜੀ ਆਪਣੀ ਸਟਰਗਲ ਸਟੋਰੀ ਬਾਰੇ ਦੱਸੋ ਕੁਛ ਦਰਦ ਭਰੀ ਸਟੋਰੀ ਬਾਰੇ ਦੱਸੋ ਕੁਛ ਕਿੱਦਾਂ ਸ਼ੁਰੂਆਤ ਹੋਈ ਮੇਰੇ ਦਰਦ ਚਲੋ ਰਹਿਣ ਦੋ ਇਹ ਸਟੋਰੀ ਇਹ ਸਵਾਲ ਤੇ ਤੁਸੀਂ ਬਾਕੀ ਇੰਟਰਵਿਊਸ ਵੀ ਦੱਸੇ ਹੋਣੇ ਬਹੁਤ ਜ਼ਿਆਦਾ ਜਵਾਬ ਦਿੱਤੇ ਨਹੀਂ ਮੈਂ ਦੱਸਦਾ ਮੇਰੀ ਕੋਈ ਦਰਦ ਭਰੀ ਸਟੋਰੀ ਨਹੀਂ ਹੈ ਕਿ ਮੈਂ ਕੈਨੇਡਾ ਗਿਆ ਸੀ ਕੈਨੇਡਾ ਤੋਂ ਸੈਟਲ ਹੋ ਕੇ ਇੱਥੇ ਆਇਆ ਸੀ ਪੈਸੇ ਮੇਰੇ ਕੋਲ ਸੀ ਗਾਣੇ ਕੱਢ ਦਿੱਤੇ ਗਾਣੇ ਹਿੱਟ ਹੋ ਗਏ ਸੇਮ ਇਦਾਂ ਮੇਰਾ ਵੀ ਹੈ ਮੈਂ ਵੀ ਨਿਊਯਾਰਕ ਗਿਆ ਸੀਗਾ ਅੱਛਾ ਭਾਈ ਬਚਪਨ ਸੇ ਸੋਚ ਰਿਹਾ ਨਿਊਯਾਰਕ ਗਿਆ ਉੱਥੇ ਸਿਲੈਕਟ ਹੋ ਗਿਆ ਬਸ ਉੱਥੇ ਫਿਰ ਇੰਗਲਿਸ਼ ਸ਼ੋਅ ਕੀਤਾ ਉਹਨੇ 에어ਪੋਰਟ ਤੋਂ ਹੀ ਵਾਪਸ ਕਰ ਦਿੱਤਾ ਇਦਾਂ ਅਗਲਾ ਸਵਾਲ ਜਿਹੜਾ ਭਾਜੀ ਤੁਸੀਂ ਬਚਪਨ 'ਚ ਸੋਚ ਰਿਹਾ ਸੀ ਕਿ ਤੁਸੀਂ ਸਿੰਗਰ ਬਣੋਗੇ
ਬਿਲਕੁਲ ਪਣੀ ਛੱਡੋ ਇਹ ਵੀ ਸਵਾਲ ਕੀ ਹੈ ਤਾਂ ਬਾਈ ਨੇ ਇੰਟਰਵਿਊਸ ਤੁਸੀਂ ਦਿੱਤੇ ਇਹ ਤਾਂ ਪੁੱਛੇ ਹੀ ਹੋਣੇ ਯਾਰ ਕੀ ਤੁਸੀਂ ਸਵਾਲ ਇਹ ਛੱਡੋ ਇਹ ਵੀ ਤੂੰ ਇੰਨੀ ਕੀ ਮਿਹਨਤ ਕਰਕੇ ਆਇਆ ਸਕ੍ਰਿਪਟ ਤੇ ਬੈਠ ਕੇ ਆਇਆ ਪੂਰਾ ਨਾ ਹਾਂ ਜੀ ਇਹ ਛੱਡੋ ਇਹ ਵੀ ਨਹੀਂ ਪੁੱਛਣਾ ਆਪਾਂ ਕੀ ਤੁਸੀਂ ਇਹ ਕੋਈ ਸਵਾਲ ਹੋਇਆ ਕੀ ਤੁਸੀਂ ਬਚਪਨ ਜੀ ਸੋਚ ਲਿਆ ਸਿੰਗਰ ਬਾਈ ਅੱਛਾ ਭਾਈ ਕੋਈ ਫੈਨ ਮੂਮੈਂਟ ਦੱਸੋ ਤੁਹਾਡਾ ਕੋਈ ਕ੍ਰੇਜ਼ੀ ਫੈਨ ਹੋਵੇ ਬਹੁਤ ਤਗੜਾ ਤੁਹਾਡਾ ਫੈਨ ਹੋਵੇ ਕੋਈ ਪਾਗਲ ਫੈਨ ਤੁਹਾਡਾ ਜਿੰਨੇ ਵੀ ਨੇ ਮੇਰੇ ਇਹ ਵੀ ਰਹਿਣ ਦੋ ਭਾਜੀ ਇਹ ਕੋਈ ਸਵਾਲ ਹੋਇਆ ਵੀ ਕੋਈ ਫੈਨ ਮੂਮੈਂਟ ਦਾ ਤੂੰ ਇਦਾਂ ਕਰ ਸਾਰੇ ਪੜ ਲਾ ਆਪੇ ਜਵਾਬ ਦੇ ਦੇ ਮੈਂ 10 ਮਿੰਟ ਬਹਿ ਜਾਣਾ ਨਾ ਨਹੀਂ ਨਹੀਂ ਇਹ ਕੋਈ ਫੈਨ ਮੂਮੈਂਟ ਚਲੋ ਦੱਸੋ ਹੁਣ ਸੀਰੀਅਸਲੀ ਦੱਸੋ ਤੁਸੀਂ ਫੈਨ ਮੂਮੈਂਟ ਅੱਛਾ ਕ੍ਰੇਜ਼ੀ ਫੈਨ ਜੇ ਮੈਂ ਨਾ ਦੱਸਣਾ ਹੋਵੇ ਤੇ ਰਹਿਣ ਦਿੰਨੇ ਕੋ ਗੱਲ ਆਪੇ ਅਗਲਾ ਕੁਐਸਚਨ ਇਦਾਂ ਹੀ ਨਿਬੇੜ ਦੇਣਾ ਆਪਾਂ ਹਾਂ ਅਗਲਾ ਅਗਲਾ ਜਿਹੜਾ ਹੈ ਭਾਜੀ ਕਦੇ ਤੁਸੀਂ ਕਿਤੇ ਗਏ ਹੋ ਸ਼ੋਅ ਲਾਉਣ ਜਾਂ ਕੋਈ ਤੁਹਾਨੂੰ ਕੋਈ ਫੈਨ ਮਿਲਿਆ ਹੋਵੇ ਕ੍ਰੇਜ਼ੀ ਫੈਨ ਮੈਂ ਹਾਲੇ ਤੱਕ ਸ਼ੋਅ ਹੀ ਨਹੀਂ ਲਾਇਆ ਕੋਈ ਅੱਛਾ ਪਰ ਹੁਣ ਪਹਿਲਾ ਸ਼ੋਅ ਹੋ ਗਿਆ ਨਾ ਤੁਹਾਡਾ ਤਾਲੀਆਂ ਦੀ ਆਵਾਜ਼ ਗੂੰਜਣੀ ਚਾਹੀਦੀ ਹੈ ਇਹ ਕਹਾ ਸ਼ੋ ਮੈਂ ਤਾਂ ਹਾਂ ਕਰਕੇ ਫਸ ਗਿਆ ਤੈਨੂੰ ਮੈਨੂੰ ਪਤਾ ਨਹੀਂ ਸੀ ਤੂੰ ਕਰਦਾ ਸ਼ੋ ਇੱਥੇ ਬੈਠਾ ਮੈਂ ਆਉਣਾ ਹੀ ਨਹੀਂ ਸੀ ਅੱਛਾ ਭਾਜੀ ਜਿੱਦਾਂ ਤੁਸੀਂ ਸੋਸ਼ਲ ਮੀਡੀਆ ਤੇ ਵੀ ਕਾਫੀ ਐਕਟਿਵ ਹੋ ਹੈ ਨਾ ਕਿਸੇ ਇੱਕ ਬੰਦੇ ਨੂੰ ਤੁਸੀਂ ਫੋਲੋ ਕਰਨਾ ਹੈ ਉਹਨੂੰ ਕਿਹਨੂੰ ਫੋਲੋ ਕਰੋਗੇ ਕਿਸੇ ਨੂੰ ਇੱਕ ਨੂੰ ਤੁਸੀਂ ਬਲੌਕ ਕਰਨਾ ਹੈ ਉਹ ਬਲੌਕ ਕਿਹਨੂੰ ਕਰੋਗੇ ਇੱਕ ਕਿਸੇ ਨੂੰ ਤੁਸੀਂ ਮੈਸੇਜ ਕਰਨਾ ਹੈ ਡਾਇਰੈਕਟ ਡੀਐਮ ਡਾਇਰੈਕਟ ਮੈਸੇਜ ਕਿਹਨੂੰ ਕਰੋਗੇ ਇੰਡਸਟਰੀ ਦਾ ਡਾਇਰੈਕਟ ਮੈਸੇਜ ਕਰ ਕਿਹਨੂੰ ਕਰ ਸਕਦੇ ਜਿਹੜਾ ਤੁਹਾਡਾ ਕੋਈ ਕਲੋਜ਼ ਹੋਵੇ ਜੇ ਇੱਕ ਦਾ ਨਾਮ ਲਿਆ ਤਾਂ ਬਾਕੀ ਗੁੱਸੇ ਹੋਗੇ ਫਿਰ ਨਹੀਂ ਹੁੰਦੇ ਗੁੱਸੇ ਨਹੀਂ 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 ਹੁੰਦੇ ਗੁੱਸੇ ਕੌਣ ਜ਼ਿੰਮੇਵਾਰ ਮੈਂ ਜ਼ਿੰਮੇਵਾਰ ਮੈਂ ਗੱਲ ਕਰੂੰਗਾ ਸਟਾਰਸ ਦੇ ਨਾਲ ਤੈਨੂੰ ਕੋਈ ਜਾਣਦਾ ਤਾਂ ਹੈ ਸਾਰੇ ਜਾਣ ਬ੍ਰੈਡ ਪਿਟ ਹੈ ਉਹ ਕੌਣ ਹੈ ਭਰਾ ਹੈ ਆਪਣਾ ਠੀਕ ਇਹ ਨਾਮ ਹੀ ਇਦਾਂ ਦੇ ਕੁੱਤਿਆਂ ਕੱਤਿਆਂ ਦੇ ਨਾਮ ਜਿੱਦਾਂ ਇਦਾਂ ਦੇ ਨਾਮ ਯਾਦ ਕਰਕੇ ਆਇਆ ਤੂੰ ਤਿਆਰੀ ਤੇਰੀ ਬਹੁਤ ਹੈ ਹਾਂਜੀ ਬਹੁਤ ਜ਼ਿਆਦਾ ਤਿਆਰੀ ਪੂਰੀ ਰਾਤਾਂ ਜਾ ਕੇ ਤੁਸੀਂ ਨਾ 79 ਭਾਜੀ ਨੂੰ ਕਰੂੰਗਾ ਡੀਐਮ ਕਰੂੰਗੇ ਤੇ ਫੋਲੋ ਕਿਹਨੂੰ ਕਰੂੰਗੇ ਫੋਲੋ ਵੀ 79 ਭਾਜੀ ਨੂੰ ਕਰੂੰਗਾ ਕੋਈ ਹੋਰ ਕਰੋ ਨਾ ਹੋਰ ਕਿਸੇ ਨੂੰ ਕਰਾਂ ਹਾਂਜੀ ਮਤਲਬ ਉਹਨਾਂ ਨੂੰ ਮੈਸੇਜ ਕਰਤਾ ਪੰਜਾਬੀ ਇੰਡਸਟਰੀ ਜਾਂ ਬਾਹਰ ਦੂਜੀ ਇੰਡਸਟਰੀ ਦੂਜੀ ਇੰਡਸਟਰੀ ਕਰ ਲਓ ਕਿਸੇ ਕੁੜੀ ਨੂੰ ਕਰੂੰਗਾ ਸੋਹਣੀ ਇਹਨੂੰ ਕਿਹਨੂੰ ਵਿਆਹੀ ਕਿਹੜੀ ਨਹੀਂ ਹੋਈ ਤੂੰ ਦੱਸ ਆਲਿਆ ਭੱਟ ਨਹੀਂ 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 ਹੋਰ ਕਿਹੜੀ ਸੋਨਾਕਸ਼ੀ ਸਿਨਾ ਮੋਟੀ ਆ ਥੋੜੀ ਪਰਿਣੀਤੀ ਚੋਪੜਾ ਹਾਂ ਪਰਿਣੀਤੀ ਚੋਪੜਾ ਠੀਕ ਹੈ ਜੀ ਤੇ ਉਹਨੂੰ ਤੁਸੀਂ ਫੋਲੋ ਕਰੋਗੇ ਹਾਂ ਠੀਕ ਹੈ ਪਰਿਣੀਤੀ ਦੇ ਨਾਮ ਤੇ ਕਿਦਾਂ ਸਮਾਈਲ ਆਈ ਹੈ ਨਾ ਬਹੁਤ ਸੋਹਣੇ ਅੱਛਾ ਪਹਿਲੀ ਵਾਰ ਤਾਂ ਕੋਈ ਚੰਗਾ ਕੁਐਸਚਨ ਪੁੱਛਿਆ ਜਿਆਦਾ ਮੇਰਾ ਦਿਮਾਗ ਚੱਟੀ ਜਾਂਦਾ ਫੇ ਖੁਸ਼ ਹੋਣਾ ਚਾਹੀਦਾ ਤੈਨੂੰ ਵੈਰੀ ਨਾਈਸ ਖੁਸ਼ ਅੱਛੀ ਗੱਲ ਹੈ ਅੱਛਾ ਤੇ ਤੁਸੀਂ ਡੀਐਮ ਹੋ ਗਿਆ ਫੋਲੋ ਹੋ ਗਿਆ ਬਲੌਕ ਕਿਹਨੂੰ ਕਰੋਗੇ ਤੈਨੂੰ ਠੀਕ ਹੈ ਕੋਈ ਗੱਲ ਨਹੀਂ ਘਾਟੇ ਚ ਰਹੂੰਗਾ ਮੈਨੂੰ ਬਲੌਕ ਕਰਕੇ ਵੱਡਾ ਸਟਾਰ ਮੈਂ ਘਾਟੇ ਜੇ ਠੀਕ ਹੈ ਮੈਨੂੰ ਕੋਈ ਨਹੀਂ ਠੀਕ ਹੈ ਅੱਛਾ ਤੁਸੀਂ ਡੇਟਿੰਗ ਐਪ ਯੂਜ਼ ਕਰਦੇ ਹੋ ਇਹ ਕਿਹੜਾ ਹੋਇਆ ਪਤਾ ਨਹੀਂ ਤੁਹਾਨੂੰ ਨਾ ਠੀਕ ਹੈ ਡੇਟਿੰਗ ਐਪ ਹੁੰਦੀ ਜਿੱਦਾਂ ਤੁਸੀਂ ਕੁੜੀ ਮੁੰਡਾ ਮਿਲਦੇ ਹੋ ਐਪਸ ਹੁੰਦੀਆਂ ਉੱਤੇ ਜਿੱਦਾਂ ਲਾਈਕ ਪ੍ਰਮੋਟ ਨਹੀਂ ਕਰਨੀ ਕੋਈ ਆਪਾਂ ਐਪ ਨਹੀਂ ਮੇਰਾ ਕੋਈ ਮੂਡ ਨਹੀਂ ਨਾ ਹੈਗਾ ਵਿਆਹ ਕਰਾਉਣ ਦਾ ਜਾਂ ਬਾਹਰ ਘੁੰਮਣ ਦਾ ਲੋਫਰ ਪਾਣ ਤੇਰੇ ਵਾਂਗ ਲੋਫਰ ਪੰਥੀ ਕਰਨ ਦਾ ਅੱਛਾ ਠੀਕ ਹੈ ਭਾਜੀ ਅੱਛਾ ਗਾਣਾ ਸੁਣਾਓ ਕੋਈ ਅੱਛਾ ਲੱਗੇਗਾ ਮੈਨੂੰ ਫੇਰ ਗਾਣਾ ਥੋੜੀ ਥੋੜੀ ਦੇਰ ਬਾਅਦ ਗਾਣਾ ਅੰਦਰ ਵੀ ਅੱਛਾ ਲੱਗਦਾ ਚਰਚਾ ਤੇਰਾ ਬਹੁਤ ਮੈਂ ਸੁਣਿਆ ਫੀਲਿੰਗ ਵਿੱਚ ਰਹਿਣੀ ਹੈ ਮਿੱਤਰਾਂ ਨੂੰ ਕਾਤੋਂ ਬੱਲੀਏ ਲਾਈਟ ਲੀ ਲੈਣੀ ਹੈ ਚਰਚਾ ਤੇਰਾ ਬਹੁਤ ਮੈਂ ਸੁਣਿਆ ਫੀਲਿੰਗ ਵਿੱਚ ਰਹਿਣੀ ਹੈ ਮਿੱਤਰਾਂ ਨੂੰ ਕਾਤੋਂ ਬੱਲੀਏ ਲਾਈਟ ਲੀ ਲੈਣੀ ਹੈ ਰੱਖਿਆ ਕਰਕੇ ਰਕਾਨੇ ਰੱਖਿਆ ਕਰਕੇ ਰਕਾਨੇ ਕਰਦੀ ਅਣਗੈਲੀ ਨੀ ਗੱਭਰੂ ਤੋਂ ਲੈਣ ਸਲਾਵਾਂ ਗੱਭਰੂ ਤੋਂ ਲੈਣ ਸਲਾਵਾਂ ਚੋਟੀ ਦੇ ਵੈਲੀ ਨੀ ਗੱਭਰੂ ਤੋਂ ਲੈਣ ਸਲਾਵਾਂ ਚੋਟੀ ਦੇ ਵੈਲੀ ਨੀ ਤੈਨੂੰ ਕਿਹਾ ਤੂੰ ਐਂ ਕਰਦੇ ਕਰੰਟ ਲੱਗੇ ਤਾਲੀ ਦੀ ਆਵਾਜ਼ ਗੂੰਜਣੀ ਚਾਹੀਦੀ ਬਹੁਤ ਸੋਹਣਾ ਇਹ ਅੱਜ ਕੱਲ੍ਹ ਚੱਲ ਰਿਹਾ ਹੈ ਅੱਛਾ ਹਾਂਜੀ ਪਰ ਇਹ ਰੀਸੈਂਟਲੀ ਮੈਂ ਤੁਹਾਡੇ ਨਾਲ ਗਾਣਾ ਕਰਨ ਔਜਲਾ ਦੀਪ ਜੰਡੂ ਬਾਈ ਹੁਣ ਦੇ ਨਾਲ ਆਇਆ ਉਸ ਗਾਣੇ ਤੁਸੀਂ ਬਹੁਤ ਯੰਗ ਲੱਗ ਰਹੇ ਹੋ ਮੈਂ ਹੁਣ ਨਹੀਂ ਲੱਗ ਰਿਹਾ ਨਹੀਂ ਹੁਣ ਵੀ ਲੱਗ ਰਿਹਾ ਕੀ ਇਹਦਾ ਰਾਜ਼ ਕੀ ਹੈ ਜੇ ਤਾਂ ਮੈਂ ਤਾਂ ਆਪਣਾ ਦੱਸਾਂ ਹਾਂ ਤੂੰ ਤਾਂ ਪਹਿਲਾਂ ਆਪਣਾ ਹੀ ਦੱਸ ਲੈ ਤੂੰ ਸਾਰਾ ਕੁਝ ਹਾਂਜੀ ਡਾਈਟਿੰਗ ਬਹੁਤ ਜ਼ਿਆਦਾ ਮੈਂ ਕਰਦਾ ਡਾਈਟੀਸ਼ੀਅਨ ਰੱਖੇ ਹੋਏ ਹੈ 750 ਅੱਛਾ ਹਾਂਜੀ ਤੇਰਾ 100 ਤੋਂ ਘੱਟ ਕੁਝ ਨਹੀਂ ਹੈਗਾ ਮਤਲਬ ਹੈ ਹਾਂਜੀ ਤੇਰੇ ਚਪੇੜਾਂ ਵੀ 100 ਹੀ ਪੈਣੀਆਂ 100 ਚ ਹੀ ਪੈਣੀ ਜਦੋਂ ਉਹ ਨਹੀਂ ਭਾਜੀ ਅੱਜ ਤੱਕ ਇੰਨੇ ਹੈ ਨਹੀਂ ਮਤਲਬ ਮੈਨੂੰ ਲੱਗਦਾ ਨਹੀਂ ਕੋਈ ਹੈ ਹਾਂ ਚਲੋ ਛੱਡੋ ਤੁਸੀਂ ਦੱਸੋ ਨਾ ਕਿੱਦਾਂ ਤੁਸੀਂ ਅੱਜ ਕੱਲ੍ਹ ਕੀ ਤੁਹਾਡਾ ਡਾਈਟ ਪਲਾਨ ਰਹਿੰਦਾ ਹੈ ਕੀ ਖਾਣੇ ਤੁਸੀਂ ਅੱਜ ਕੱਲ੍ਹ ਮੈਂ ਸਾਰਾ ਕੁਝ ਹੀ ਖਾਣਾ ਜੋ ਪੰਜਾਬੀ ਖਾਣੇ ਸਾਰੇ ਖਾਣਾ ਫਿਰ ਤੁਸੀਂ ਕਿੱਦਾਂ ਇੰਨੇ ਫਿਟ ਰਹਿੰਦੇ ਹੋ ਐਕਸਰਸਾਈਜ਼ ਕਰਦੇ ਹੋ ਜ਼ਿਆਦਾ ਪਤਾ ਨਹੀਂ ਮੈਂ ਥੋੜੀ ਐਕਸਰਸਾਈਜ਼ ਥੋੜੀ ਕਰਦਾ ਜ਼ਿਆਦਾ ਨਹੀਂ ਕਰਦਾ ਪਰ ਇਦਾਂ ਕਿੱਦਾਂ ਫਿਟ ਇਹਨੇ ਰਹਿ ਸਕਦੇ ਹੋ ਸਕਦਾ ਰੱਬ ਨੇ ਗਿਫਟ ਦਿੱਤਾ ਹੋਵੇ ਪਰ ਤੇਰੇ ਵਰਗੇ ਨੂੰ ਨਹੀਂ ਮਿਲਦਾ ਉਹ ਤੈਨੂੰ ਤਾਂ ਪਹਿਲਾਂ ਹੀ ਦਿੱਤਾ 3 ਫੁੱਟ ਦਾ ਰਹਿ ਗਿਆ ਤੂੰ ਕੌਣ ਤੂੰ 6 ਫੁੱਟ ਭਾਜੀ ਗਲਤੀ ਲੱਗੀ ਤੁਹਾਨੂੰ ਉਹ ਤਾਂ 2 ਵਾਰੀ ਹੈ ਤੂੰ 3-3 ਫੁੱਟ ਕਰਕੇ ਜੇ ਤੈਨੂੰ ਕਹਿ ਵਧਾਈਏ ਫਿਰ ਤੂੰ 6 ਫੁੱਟ ਹੋ ਜਾਏਗਾ ਅੱਛਾ ਜੀ ਉਹ ਤਾਂ ਇੰਨਾ ਕੁ ਹੀ ਹੈ ਤੂੰ ਅੱਛਾ ਜੀ ਮੇਰੇ ਫੋਟੋ ਦੇ ਫਰੇਮ ਜਿੱਡਾ ਗੀਤਾ ਭਾਜੀ ਜਿੱਦਾਂ ਨਾ ਮਤਲਬ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਸੀ ਹਰ ਬੰਦੇ ਨੂੰ ਨਾ ਲਾਈਫ ਦੇ ਵਿੱਚ ਨਾ ਕਿਸੇ ਦੀ ਗੱਲ ਯਾਦ ਰਹਿੰਦੀ ਹੈ ਤੇ ਉਹ ਤੁਹਾਨੂੰ ਕਿਹਦੀ ਗੱਲ ਯਾਦ ਹੈ ਨਾਲ ਨਾਲ ਆਪਾਂ ਖਾਂਦੇ ਹਾਂ ਹੈ ਨਾ ਡਿੰਗੋ ਪਟਾਟੋ ਯਾਰ ਮੇਰੀ ਨਾ
ਥੋੜੀ ਜਿਹੀ ਯਾਦਾਸ਼ ਕਮਜ਼ੋਰ ਹੈ ਕਿਹੜੀ ਗੱਲ ਦੱਸਾਂ ਤੈਨੂੰ ਕਿਹੜੀ ਮਤਲਬ ਕੋਈ ਬੰਦੇ ਨੇ ਤੁਹਾਨੂੰ ਸਲਾਹ ਦਿੱਤੀ ਹੋਵੇ ਯਾਰ ਉਸ ਬੰਦੇ ਦੀ ਨਾ ਮੈਨੂੰ ਆ ਗੱਲ ਯਾਦ ਹੈ ਮੈਨੂੰ ਉਹਨੇ ਦੱਸਿਆ ਸੀਗਾ ਮੈਨੂੰ ਆ ਗੱਲ ਲਖਿਆ ਆ ਜਿਹੜੀ ਗੱਲ ਹੈ ਨਾ ਆ ਯਾਦ ਹੈ ਲਖਿਆ ਉਹ ਗੱਲ ਦੱਸੋ ਮੈਨੂੰ ਤੁਸੀਂ ਕਹੋ ਕਿ ਆ ਲਓ ਮੈਨੂੰ ਕਿਸੇ ਨੇ ਦੱਸਿਆ ਸੀ ਵੀ ਹੋਰ ਲਓ ਨਹੀਂ ਮੈਂ ਇੰਨੇ ਨਾ ਖੁਸ਼ ਹਾਂ ਮੈਨੂੰ ਜਿਹੜੀ ਗੱਲ ਮੈਨੂੰ ਯਾਦ ਹੈ ਮੈਨੂੰ ਪਹਿਲਾਂ ਜਿਹੜੇ ਮੁੰਡੇ ਤੁਹਾਡੇ ਕੋਲ ਆ ਕੇ ਗਏ ਨੇ ਇੱਥੇ ਕਿੰਨੇ ਇੰਟਰਵਿਊ ਕਰਕੇ ਗਏ ਆ ਉਹ ਕਹਿੰਦੇ ਸੀ ਵੀ ਜਾਈ ਨਾ ਉਹਦੇ ਕੋਲ ਲੱਖੇ ਕੋ ਬੜਾ ਬੇਫੂ ਬੰਦਾ ਅੱਛਾ ਜੀ ਉਹ ਗੱਲ ਯਾਦ ਹੈ ਇਹ ਕਿੰਨੇ ਸਲਾਹ ਦਿੱਤੀ ਤੁਹਾਨੂੰ ਮੈਂ ਨਾਮ ਨਹੀਂ ਦੱਸਣਾ ਦੱਸੋ ਨਾ ਅੱਛਾ ਲੱਗੇਗਾ ਨਹੀਂ ਨਹੀਂ ਦੱਸਣਾ ਹੀ ਨਹੀਂ ਮੈਂ ਭਾਜੀ ਤੁਹਾਡਾ ਗਿਫਟ ਖੋਲੀਏ ਕਿਤੇ ਵਿੱਚ ਐਵੇਂ ਤੁਹਾਡੀ ਗੱਲਾਂ ਤੋਂ ਲੱਗ ਰਿਹਾ ਵਿੱਚ ਕਿਤੇ ਗੱਤਾ ਹੀ ਨਾ ਹੋਵੇ ਤੁਹਾਡੇ ਸਾਹਮਣੇ ਖੋਲਣਾ ਮੈਂ ਨਹੀਂ ਐਨੀ ਮੋਟੀ ਚੈਨੀ ਪਾਈ ਉਹ ਗੱਤੇ ਵਾਲਾ ਗੱਤਾ ਥੋੜੀ ਦੇ ਕੇ ਜਾਊਂਗਾ ਤੁਹਾਨੂੰ ਅੱਛਾ ਇਹ ਓਰੀਜਨਲ ਹੈ ਨਹੀਂ ਓਰੀਜਨਲ ਡੁਪਲੀਕੇਟ ਹੈ ਤੁਹਾਨੂੰ ਬਾਹਰ ਜਾ ਕੇ ਦੱਸਦਾ ਇੱਕ ਮਿੰਟ ਖੋਲਣਾ ਭਾਜੀ ਤੁਸੀਂ ਗੱਲਾਂ ਕਰੋ ਮੇਰੇ ਫੈਨਸ ਨੂੰ ਸੰਭਾਲੋ ਤੁਸੀਂ ਲਓ ਜੀ ਇਹਦੇ ਫੈਨਸ ਜਿਹੜੇ ਵੀ ਦੇਖਦੇ ਨੇ ਜੀ ਜਦੋਂ ਕਿ ਤੁਹਾਨੂੰ ਕਿਤੇ ਰਸਤੇ ਰੁਸਤੇ 'ਚ ਮਿਲ ਜਾਵੇ ਛੱਡਣਾ ਨਹੀਂ ਕੋਈ ਨਹੀਂ ਫੋਟੋ ਨਹੀਂ ਭਾਜੀ ਫਿਰ ਪਾਗਲ ਕਰ ਦੇਣਾ ਫੋਟੋ ਖਿਚਾ ਖਿਚਾ ਨਹੀਂ ਫੋਟੋ ਖਿਚਾ ਖਿਚਾ ਕੇ ਨਹੀਂ ਕਿਸੇ ਹੋਰ ਚੀਜ਼ ਨਾਲ ਪਾਗਲ ਕਰਨਗੇ ਤੈਨੂੰ ਅਤੇ ਐਨ ਤਸੱਲੀਆਂ ਕਰਾ ਦਿਓ ਮੈਨੂੰ ਫੋਟੋ ਖਿੱਚ ਕੇ ਜ਼ਰੂਰ ਭੇਜੋਵੇ ਤਾਂ ਅਸੀਂ ਕੀ ਕੀਤਾ ਇਹ ਕਲਾਕਾਰਾਂ ਨੂੰ ਕਹਿੰਦੇ ਇੱਥੇ ਐਨੂੰ ਤੰਗ ਬਹੁਤ ਕਰਦਾ ਓ ਗ੍ਰੇਟ ਫਰੇਮ ਹਾਂ ਭਾਜੀ ਥੈਂਕ ਯੂ ਸੋ ਮੱਚ ਇੱਥੇ ਹੁਣ ਤੁਹਾਡੀ ਆਪਾਂ ਫੋਟੋ ਲਾ ਦੇਣੀ ਹੈ ਪਲੀਜ਼ ਲਾ ਦਿਓ ਹੈ ਠੀਕ ਹੈ ਜੀ ਠੀਕ ਹੈ ਤੁਸੀਂ ਮੇਰੇ ਫੈਨਸ ਵਾਲੇ ਕੀ ਕਿਹਾ ਤੁਸੀਂ ਕੀ ਕਿਹਾ ਮੈਂ ਬਹੁਤ ਵਧੀਆ ਮੈਸੇਜ ਦਾ ਤੈਨੂੰ ਪਤਾ ਲੱਗ ਜਾਣਾ ਬਾਹਰ ਗਏ ਨੂੰ ਅੱਛਾ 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 ਠੀਕ ਹੈ ਮੈਨੂੰ ਦੱਸਣ ਦੀ ਲੋੜ ਨਹੀਂ ਤੈਨੂੰ ਆਪੇ ਪਤਾ ਲੱਗ ਜਾਣਾ ਠੀਕ ਹੈ ਭਾਜੀ ਥੈਂਕ ਯੂ ਸੋ ਮੱਚ ਭਾਜੀ ਤੇ ਕੁਝ ਹੋਰ ਤੁਸੀਂ ਕਹਿਣਾ ਚਾਹੋ ਕਿ ਤੁਹਾਨੂੰ ਲੋਕ ਇੰਨਾ ਪਸੰਦ ਕਰਦੇ ਤੁਸੀਂ ਇਹ ਵੀ ਕਹਿ ਦਿਓ ਕਿ ਨਾ ਇਦਾਂ ਕਰਦੇ ਹੋ ਤੁਸੀਂ ਇਦਾਂ ਕਹਿ ਦਿਓ ਮੈਂ ਤੁਹਾਨੂੰ ਪੁੱਛੂੰਗਾ ਕਿ ਗੀਤਾ ਭਾਜੀ ਇਦਾਂ ਕਹਿ ਦਿਓ ਤੁਹਾਨੂੰ ਸ਼ੋਅ ਚ ਆ ਕੇ ਕਿੱਦਾਂ ਲੱਗਾ ਤੁਸੀਂ ਕੋਈ ਲੱਖਿਆ ਕੂ ਛਾ ਗਿਆ ਲੱਖਿਆ ਮੈਨੂੰ ਬਹੁਤ ਵਧੀਆ ਲੱਗਾ ਠੀਕ ਹੈ ਆਪਾਂ ਮੈਂ ਤੁਹਾਨੂੰ ਇਦਾਂ ਮਾਹੌਲ ਬਣਾਉਣੇ ਮਤਲਬ ਮੈਂ ਤੇਰੀਆਂ ਸਿਫਤਾਂ ਕਰਦਾ ਮੈਂ ਤੁਹਾਨੂੰ ਪੁੱਛਦਾ ਠੀਕ ਹੈ ਲੋਕਾਂ ਨੂੰ ਥੋੜੀ ਪਤਾ ਲੱਗਣਾ ਕਿ ਤੁਹਾਨੂੰ ਕੀ ਹੈ ਹਾਂਜੀ ਗੀਤਾ ਭਾਜੀ ਕੀ ਕਹਿਣਾ ਚਾਹੋਗੇ ਜਾਂਦੇ ਜਾਂਦੇ ਮੈਂ ਕੁਝ ਵੀ ਨਹੀਂ ਕਹਿਣਾ ਉਹ ਇਦਾਂ ਨਹੀਂ ਕਹੋ ਕਿ ਬੜਾ ਵਧੀਆ ਲੱਗਾ ਲੱਖੇ ਤੂੰ ਛਾ ਗਿਆ ਇਦਾਂ ਕਹੋ ਗੀਤਾ ਭਾਜੀ ਕਿੱਦਾਂ ਲੱਗਾ ਤੁਹਾਨੂੰ ਆ ਕੇ ਮੈਂ ਕੁਝ ਨਹੀਂ ਕਹਿਣਾ ਇਦਾਂ ਕਹੋ ਨਾ ਇਦਾਂ ਇਹ ਤੁਹਾਨੂੰ ਪਤਾ ਲੱਗਣਾ ਮੈਂ ਤੁਹਾਨੂੰ ਕਿਹਾ ਮੈਂ ਤੁਹਾਨੂੰ ਇਦਾਂ ਕਹਿਣਾ ਤੁਸੀਂ ਕਹਿਣਾ ਵੀ ਲੱਖੇ ਕਮਾਲ ਕਰਤੀ ਤੂੰ ਲੱਖੇ ਤੂੰ ਬਹੁਤ ਵਧੀਆ ਕਰਦਾ ਬਹੁਤ ਵਧੀਆ ਸ਼ੋਅ ਸੀ ਜੀ ਤੇ ਮੈਂ ਪੁੱਛਦਾ ਗੀਤਾ ਭਾਜੀ ਕਿੱਦਾਂ ਲੱਗਾ ਤੁਹਾਨੂੰ ਸ਼ੋਅ ਚ ਆ ਕੇ ਬਹੁਤ ਚੰਗਾ ਲੱਗਾ ਜੀ ਅਗਰ ਇਸ ਦੀ ਜਗ੍ਹਾ ਤੇ ਕੋਈ ਵਧੀਆ ਬੰਦਾ ਹੋਸਟ ਬੈਠਾ ਹੁੰਦਾ ਤਾਂ ਮੈਨੂੰ ਹੋਰ ਮਜ਼ਾ ਆਉਣਾ ਸੀਗਾ ਤੇ ਇਹਦੀਆਂ ਗੱਲਾਂ ਜਿਹੜੀਆਂ ਫੁਕਰੀਆਂ ਜਿਹੀਆਂ ਮੈਨੂੰ ਲੱਗੀਆਂ ਬਹੁਤ ਜ਼ਿਆਦਾ ਤੇ ਪ੍ਰੋਗਰਾਮ ਦਾ ਨਾਮ ਮੇਰੇ ਹਿਸਾਬ ਨਾਲ ਫੁਕਰਾ ਪੰਥੀ ਹੋਣਾ ਚਾਹੀਦਾ ਸੀ ਤੇ ਕਿਉਂਕਿ ਜੇ ਫੁਕਰੇ ਨਾਲ ਇੰਟਰਵਿਊ ਕਰਨੀ ਸੀ ਮੈਂ ਕਿਸੇ ਬਾਹਰ ਗੁੱਦੇ ਹੀ ਕਰ ਲੈਂਦਾ ਕਿਸੇ ਨਾਲ ਸੋ ਪ੍ਰੋਗਰਾਮ ਬਹੁਤ ਅੱਛਾ ਸੀ ਭਾਜੀ ਹੋਰ ਕੀ ਕਹਿਣਾ ਚਾਹੋਗੇ ਹੋਰ ਮੈਂ ਕਹੂੰਗਾ ਜੀ ਬੱਲੇ ਬੱਲੇ ਟੀਵੀ ਦੇਖਦੇ ਰਹੋ ਤੇ ਸਾਡੇ ਗੀਤਾਂ ਨੂੰ ਇਦਾਂ ਹੀ ਬੱਲੇ ਬੱਲੇ ਟੀਵੀ ਰਾਹੀਂ ਦੇਖ ਕੇ ਪਿਆਰ ਦਿੰਦੇ ਰਹੋ ਕੀ ਗੱਲ ਬਣੀ ਨਾ ਗੀਤਾਂ ਦੇ ਗੀਤਾਂ ਨੂੰ ਪਿਆਰ ਦਿੰਦੇ ਰਹੋ ਗੀਤਾਂ ਦੇ ਜਿੱਦਾਂ ਮਰਜ਼ੀ ਕਰ ਲਓ ਇਦਾਂ ਦੇਖਦੇ ਰਹੋ ਤੇ ਆਈ ਲਵ ਯੂ ਫੈਨਸ ਲੱਖਾ ਕੌਣ ਹੈ ਮੈਨੂੰ ਤਾਂ ਪਤਾ ਨਹੀਂ ਮੈਂ ਤੁਹਾਨੂੰ ਇਦਾਂ ਪੁੱਛਦਾ ਮੈਂ ਤਾਂ ਪੁੱਛੂੰਗਾ ਤੁਹਾਨੂੰ ਕਿ ਨਾ ਤੁਸੀਂ ਜਾਣਦੇ ਨੇ ਸੁਪਰ ਸਟਾਰ ਲੱਖਾ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ ਕਹੋਗੇ ਤਾਂ ਬਹੁਤ ਕਮਾਲ ਹੈ ਉਹ ਤਾਂ ਯਾਰ ਐਂਡ ਕਰਾ ਦਿੰਦੇ ਇਦਾਂ ਠੀਕ ਹੈ ਗੀਤਾ ਭਾਈ ਇੱਕ ਮੁੰਡਾ ਜਿਹੜਾ ਸੁਪਰ ਸਟਾਰ ਲੱਖਾ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜਿਹੜਾ ਸਾਡੇ ਪਿੰਡ ਵਾਲਾ ਲੱਖਾ ਜੀ ਅਸੀਂ ਮੱਝਾਂ ਮੁੰਝਾਂ ਨੂੰ ਧੋਣ ਤੇ ਨਹਾਉਣ ਤੇ ਲੜਾਉਣ ਤੇ ਰੱਖਿਆ ਹੋਇਆ ਇਹ ਇਹਨਾਂ ਨੇ ਸਿਰ ਖਾਣ ਤੇ ਰੱਖਿਆ ਹੋਇਆ ਬੱਲੇ ਬੱਲੇ ਵਾਲਿਆਂ ਨੇ ਮੈਨੂੰ ਤੁਸੀਂ ਕਹਿਣਾ ਕਿ ਲੱਖਾ ਆਈ ਲਵ ਯੂ ਤੂੰ ਬਹੁਤ ਕਮਾਲ ਹੈ ਇਦਾਂ ਮਤਲਬ ਤਾਰੀਫ ਕਰਨੀ ਮੇਰੀ ਮਤਲਬ ਇਦਾਂ ਕਿ ਜੀ ਗੀਤਾ ਭਾਈ ਜਾਂਦੇ ਨੇ ਕੀ ਕਹਿਣਾ ਚਾਹੋਗੇ ਕੁਛ ਕਹੋ ਅੱਛਾ ਲੱਗੇਗਾ ਮੈਨੂੰ ਫਿੱਟੇ ਮੂੰਹ ਇੱਦਾਂ ਨਹੀਂ ਕਹਿਣਾ ਵੀ ਕਹਿਣਾ ਕਿ ਲੱਖੇ ਤੂੰ ਬਹੁਤ ਕਮਾਲ ਐਂਡ ਕਰਾਈ ਹੋਈ ਹੈ ਤੇਰੇ ਕਰਕੇ ਚੈਨਲ ਚੱਲ ਰਿਹਾ ਹੈ ਲੱਖੇ ਤੂੰ ਹੀ ਆ ਪੰਜਾਬੀ ਇੰਡਸਟਰੀ ਦਾ ਮਾਲਕ ਅੱਛਾ ਪੈਸੇ ਕਿਸੇ ਹੋਰ ਦੇ ਲੱਗ ਰਹੇ ਚੈਨਲ ਤੇਰੇ ਕਰਕੇ ਚੱਲੇ ਵਾਓ ਤੇਰੇ ਵੱਡੇ ਸ਼ਹਿਰ ਦੇ ਨਹੀਂ ਨਹੀਂ ਇਦਾਂ ਨਾਲ ਪੁੱਛੂਗਾ ਅਜੇ ਪੁੱਛ ਚੱਲ ਪੁੱਛ ਜਾਂਦੇ ਜਾਂਦੇ ਭਾਜੀ ਕੀ ਕਹਿਣਾ ਚਾਹੋਗੇ ਲੱਖੇ ਬਾਰੇ ਕਿੱਦਾਂ ਦਾ ਲੱਗਾ ਤੁਹਾਨੂੰ ਸ਼ੋਅ ਦਿਲੋਂ ਦਿਲੋਂ ਕਿਉਂ ਜੋ ਮੈਂ ਤੁਹਾਨੂੰ ਫੋਰਸ ਨਹੀਂ ਕਰ ਰਿਹਾ ਦਿਲੋਂ ਸ਼ੋਅ ਜੀ ਬਹੁਤ ਵਧੀਆ ਲੱਗਾ ਤੇ ਇਹ ਮੁੰਡਾ ਬਹੁਤ ਟੈਲੈਂਟਡ ਹੈ ਬਹੁਤ ਮਿਹਨਤ ਕਰ ਰਿਹਾ ਤੇ ਮੈਂ ਬੇਨਤੀ ਕਰੂੰਗਾ ਬਾਕੀ ਕਲਾਕਾਰਾਂ ਨੂੰ ਜਦੋਂ ਅਗਲੀ ਵਾਰੀ ਆਇਓ ਤਾਂ ਨਾਲ ਡੰਡਾ ਜ਼ਰੂਰ ਲੈ ਕੇ ਆਇਓ ਬੋਲਦਾ ਬਹੁਤ ਹੈ ਤੇ ਇਹਦੇ ਮੋਰ ਸੇਕ ਕੇ ਜਾਇਓ ਸਾਰੇ ਜਣੇ ਵਾਟ ਇਜ਼ ਮੋਰ ਅੱਛਾ ਮੋਰ ਇੰਟਰਵਿਊਜ਼ ਹਾਂ ਮੋਰ ਜ਼ਿਆਦਾ ਤੋਂ ਜ਼ਿਆਦਾ ਇੰਟਰਵਿਊਜ਼ ਕਰੋ ਸਮਝ ਗਿਆ ਨਾ ਸਮਝ ਗਿਆ ਨਾ ਵੈਰੀ ਗੁੱਡ ਕੀ ਕਲਾਕਾਰਾਂ ਤੇ ਮੋਰ ਜਿਹੜੇ ਮੋਰ ਇੰਟਰਵਿਊਜ਼ ਕਰਨ ਠੀਕ ਹੈ ਭਾਜੀ ਥੈਂਕ ਯੂ ਸੋ ਮੱਚ ਜਾਂਦੇ ਜਾਂਦੇ ਕੁਝ ਗਿਫਟ ਟੋਕਨ ਆਫ ਲਵ ਜਿੱਦਾਂ ਆ ਘੜੀ ਮੇਰੇ ਕੋਟ ਨਾਲ ਮੈਚ ਹੁੰਦੀ ਹੈ ਹਾਂ ਲਓ ਜੀ ਮੈਨੂੰ ਥੈਂਕ ਯੂ ਸੋ ਮੱਚ ਹਾਂ ਲਓ ਭਾਜੀ ਉਹ ਵਾਹ ਕੀ ਬਾਤ ਹੈ ਖਲਦੀ ਨਹੀਂ ਚੈਨ ਦੇ ਦੋ ਚੈਨ ਮੈਂ ਖੋਲ ਲੂੰ ਨਹੀਂ ਇਹ ਘੜੀ ਲੈ ਲਾ ਤੂੰ ਭਰਾਵਾ ਆ ਲੈ ਫੜ ਅਜੇ ਨਵਾਂ ਸੈੱਲ ਪਵਾ ਕੇ ਲੈਣ ਵਾਲੇ ਇਹਦੇ 'ਚ ਇਹ ਚੱਲਦੀ ਨਹੀਂ ਸੀ ਹੁਣ ਤੇਰੀ ਕਿਸਮਤ ਨੂੰ ਚੱਲਦੀ ਵੀ ਆ ਚੱਲਦੀ ਵੀ ਆ ਭਾਜੀ ਥੈਂਕ ਯੂ ਸੋ ਮੱਚ ਚਲੋ ਥੈਂਕ ਯੂ ਸੋ ਮੱਚ ਦੋ ਆਰਟਿਸਟ ਨੇ ਮੈਨੂੰ ਗਿਫਟ ਦਿੱਤਾ ਹੈ ਤੱਕ ਥੈਂਕ ਯੂ ਸੋ ਮੱਚ ਮੈਂ ਬਹੁਤ ਖੁਸ਼ ਹਾਂ ਭਾਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜਾਂਦੇ ਦੇ ਕੁਛ ਹੋਰ ਕਹਿਣਾ ਨਹੀਂ ਬਸ ਬਹੁਤ ਹੁਣ ਕਿੰਨਾ ਕਹਾਉਣਾ ਤੂੰ ਘੜੀ ਵੀ ਲੈ ਲਈ ਮੇਰੇ ਕੋਲੋਂ ਚਲੋ ਠੀਕ ਚਲੀਏ ਭਾਜੀ ਹਾਂ ਚਲੋ ਆ ਗ੍ਰੀਨ ਟੀ ਦੇ ਦਿਓ ਪਾਊਚ ਨਾ ਅਗਲੇ ਸੈਲੀਬ੍ਰਿਟੀ ਨੂੰ ਵੀ
कमाल गीता जी, कभी कुछ सलाह लेनी होवे कि इंडस्ट्री किदा आगे जाना है, लगे किदा गाना करा, फोन कर लियो, नंबर नोट कर देना। मैं कभी भी नहीं, मैं अपना फोन हैंग करवाना। अच्छा, तेरा नंबर रख के। ठीक है, थैंक यू सो मच। हां जी, सत श्री अकाल कह दूंगा। सत श्री अकाल, जल्दी को मैं अपने मर्जी ने मौके दी नजाकत नूं समझदे होए ESS ग्लोबल लेके आया ऑनलाइन प्लेटफॉर्म। हुण घरे बैठ के ऑनलाइन काउंसलिंग लै सकदे हो, घरे बैठ के बाहर जाण दे सपने नूं पूरे कर सकदे हो, घरे बैठ के तुसी अपनी एडमिशन डॉक्यूमेंट अपलोड कर सकदे हो।